ओके सत श्री अकाल, मेरा नाम पगपग दीपक और इस समय मैं आया हुआ मां टालीवुड रिकॉर्ड्स दे स्टूडियो, टालीवुड स्टूडियो दे विच। और मेरे नाल वो इंसान है जिन्होंने सैड गान नु बहुत ही रोमांटिक तरीके नाल गाया। जिस दिन भी तू मिलया है डट के रोना, मैं तेनु घुट के गल लौना, फिर चुप नहीं होना मैं। जिस दिन भी तू मिलया है डट के रोना, मैं तेनु घुट के गल लौना, लिखे मेनू बहुत ही ज्यादा पसंद सी। पहला एक्चुअली आपां बीट सॉन्ग कर रहे सीगे ते मैं जिहड़े जी गुरी भाजी उन्होंने म्यूजिक बनाया, मैं उन्होंने बीट गाना एक भेजा ते उन्होंने मैं व्हाट्सएप ते हाथ जोड़ के भेजते कहते भाजी रहन दो यार। तो मैं कहा दस की करिए यार, कहता यार भाई एक मेरे को गाना पिया वा तुम सुन के देख लो, तो जे पसंद आया तो कर लाँगे, नहीं तो नो प्रॉब्लम। उन्होंने मैं गाना भेजा तो मैनू गाना इन्ना क पसंद आया, मैं दो चार दोस्तों भी सुनाया, कहते एंडी है ना, मैं फिर चकता कम। सो हूँ काम इदा नहीं चकना, आप गाना लाइव सुनना है। गाना सुनाया नहीं पर तुम हारमोनियम लैके आना पैना। थैंक यू सो मच, मैं हारमोनियम लैके आया। सो हूँ गाना असं सुन जा रहे हैं, मेरे दिल की हालत। हालत बहुत बुरी आ, दस नहीं सकदा मैं, अखियां दे विच होर समंदर डक नहीं सकदा मैं। इस दुख दे काल जेनू तेरा मलम लाउणा मैं, इस दुख दे काल जेनू तेरा मलम लाउणा मैं। जिस दिन भी तू मिलया है रज के रोना, मैं तेनु घुट के गल लौना, फिर चुप नहीं होना मैं। जिस दिन भी तू मिलया है रज के रोना, मैं तेनु घुट के गल लौना, फिर चुप नहीं होना मैं। बड़ा ओह माय गॉड, नहीं भाजी सच्ची सच्ची मतलब दर्द किन्ना है ना कि तू हुण जदों मिली मैं घुट के गले लग के तेरे रोना है। भाजी मैं हुण थोड़ा जानना चाहता, तुहाडी फैमिली च वी सीगा कोई सिंगिंग लाइन च? हाँ जी, फादर साहब सरदार हरबख्श सिंह टाली जी, जी जी राइटर, वो राइटर ने, लिरिसिस्ट ने, नॉवलिस्ट ने, जर्नलिस्ट भी ने, तो वह गाँवते बहुत सोहना। अच्छा, हाँ तो फ्लूट वगैरह भी जा लेंगे, तो मेरे ब्लड जी है जिदा ना। तो मैं जो छोटा सगा मैं गुरद्वारा साहब जाके आप ही हारमोनीयम बजाना तो आप ही सीख लिया, मैं किसी को नहीं सीखा उत्थे ढोलकी तो हारमोनीयम। फिर मैं सवेरे सवेरे जिदा भाई जाते ना प्रभात फेरी किसी के घर खंड पाठ से उत्थे मैं जाके भाई जी बजाना, मतलब शुरू तो ही मेरा सीगा। फिर उस बाद आप चल गए अमेरिका जी 94-95 उत्थे, फिर मैं म्यूजिक की ग्रैजुएशन भी की। हाँ जी, तो थोड़ा जहा जिदा बहर से उत्थे नहीं सब बनता कई ना म्यूजिक उत्थे थोड़ी लाइफ डिफरेंट है। तो फिर मैं इंडिया जो आया तो फिर मैं यार थोड़ा अंदर जरा अपने हैगा बाबे ने दिता थोड़ा बहर लैके आना चाहिए। फिर मैं गाना किया जी लगना, तो छे एक महीने पहला आया सीगा, बहुत लोगों ने प्यार दिता। तो यह मेरा दूसरा गाना, यह तो बहुत ही ज़्यादा सार, हाँ जी सारे का बहुत थैंक यू जिन्होंने भी आशीर्वाद दिता जो पसंद किया। सो यूट्यूब पर भी इस गाने के बहुत व्यू हो गए, और मैं एक बार कहूँगा कि भाजी के जो फादर साहब है उन्होंने फोटो लगी हुई है इस समय स्टूडियो के भाजी। इन्हों का सुभाव कि गुस्से वाले सके?
ਨਹੀਂ ਨਹੀਂ ਇਹ ਤੇ ਰਾਈਟਰ ਗੁੱਸੇ ਵਾਲੇ ਹੁੰਦੇ ਹੀ ਨਹੀਂ ਕੁੱਟਿਆ ਹਾਂ ਨਾ ਕਦੇ। ਅੱਛਾ ਬਚਪਨ ਦੀ ਕੋਈ ਐਸੀ ਸ਼ਰਾਰਤ ਜਦੋਂ ਅਸੀਂ ਵੱਡੇ ਹੋ ਜਾਂਦੇ ਹਾਂ ਨਾ ਅਤੇ ਉਹ ਇੱਕ ਸ਼ਰਾਰਤ ਹੁੰਦੀ ਜਿਹੜੀ ਕਦੇ ਨਹੀਂ ਭੁੱਲਦੇ ਅਸੀਂ? ਮੈਂ ਐਕਚੁਲੀ ਸ਼ਰਾਰਤੀ ਬੱਚਾ ਨਹੀਂ ਸੀਗਾ। ਅੱਛਾ ਮੈਂ ਸ਼ੁਰੂ ਤੋਂ ਹੀ ਜਿੱਦਾਂ ਗੁਰਦੁਆਰਾ ਸਾਹਿਬ ਜਾਣਾ, ਸੇਵਾ ਕਰਨੀ, ਮੈਡੀਟੇਸ਼ਨ ਇੱਦਾਂ ਦਾ ਸੀਗਾ। ਮੈਂ ਕਦੇ ਸ਼ਰਾਰਤ ਬਹੁਤ ਹੀ ਘੱਟ ਕੀਤੀ। ਅਤੇ ਜਦੋਂ ਅਸੀਂ ਵੱਡੇ ਹੁੰਦੇ ਹਾਂ ਤਾਂ ਸਾਡੇ ਮੰਮੀ ਡੈਡੀ ਵੀ ਦੱਸਦੇ ਹੁੰਦੇ ਨਾ ਕਿ ਜਦੋਂ ਤੂੰ ਛੋਟਾ ਸੀਗਾ, ਜਦੋਂ ਮਤਲਬ ਹੋਸ਼ 'ਚ ਨਹੀਂ ਹੁੰਦਾ, ਆਹ ਚੀਜ਼ ਬਹੁਤ ਕਰਦਾ ਸੀਗਾ, ਉਹ ਕਿਹੜੀ ਚੀਜ਼ ਹੈ? ਉਹ ਸੀਗੀ ਮੈਡੀਟੇਸ਼ਨ। ਅੱਛਾ ਹਾਂ, ਛੋਟੇ ਮੈਂ ਛੋਟਾ ਸੀਗਾ ਜਦੋਂ ਇੱਕ ਵਾਰੀ ਮੈਂ ਜਿਹੜੀ ਪਿੰਡਾਂ 'ਚ ਹੁੰਦੀ ਨੇ ਉਹ ਲੂੰਬੀ, ਮੈਂ ਉੱਥੇ ਵੜ ਗਿਆ ਕੁਛ ਮੈਡੀਟੇਸ਼ਨ ਕਰ ਲਿਆ। ਮੈਨੂੰ ਮੇਰੀ ਮੰਮੀ ਲਵ ਲਵ ਕਿੱਥੇ ਗਿਆ ਮੇਰਾ ਪੁੱਤ ਕਿੱਥੇ ਗਿਆ ਨਾ, ਮੈਂ 2-3 ਘੰਟੇ ਬਾਅਦ ਫਿਰ ਉਹਨਾਂ ਨੂੰ ਲੱਭਾਂ ਕਿ ਮੈਂ ਲੂੰਬੀ 'ਚ ਬੈਠਾ ਮੈਡੀਟੇਸ਼ਨ ਕਰ ਰਿਹਾ ਸੀ ਇੱਦਾਂ ਕਰਕੇ ਅਤੇ ਭਗਤ ਬੰਦੇ ਭਾਅ ਜੀ। ਓਕੇ ਅਤੇ ਭਾਅ ਜੀ ਇਹਦੀ ਸ਼ੂਟਿੰਗ ਜਿਹੜੀ ਹੋਈ ਆ ਉਹ ਵੀ ਕਾਫੀ ਖਰਚਾ ਹੋਇਆ, ਮਤਲਬ ਇਹ ਬਾਕੀ ਸਾਡੇ ਵਰਗੇ ਤਾਂ ਮਤਲਬ ਸ਼ੂਟ ਵੀ ਕਰਦੇ ਕੁਛ ਤਾਂ ਦਕੋਹੇ ਕਰ ਲਿਆ ਜਾਂ ਇੱਥੇ ਜੰਡਿਆਲਾ ਗੁਰੂ ਕਰ ਲਿਆ, ਤੁਸੀਂ ਕਿੱਥੇ ਪਹੁੰਚੇ ਸੀ? ਅਸੀਂ ਕੀਤਾ ਜੀ ਹੋਲੈਂਡ ਦੇ ਵਿੱਚ ਸ਼ੂਟ। ਮੈਂ ਜ਼ਿੰਦਗੀ ਲਾ ਦਿੱਤੀ ਬਸ ਦੋ ਗੱਲਾਂ ਲਿਖੇ, ਇੱਕ ਪਿਆਰ ਨਹੀਂ ਭੁੱਲਿਆ, ਇੱਕ ਨਾਮ ਤੇਰਾ ਚੇਤੇ, ਨਾਮ ਤੇਰਾ ਚੇਤੇ। ਜਿੱਦਾਂ ਅਮਰੀਕਾ ਕੈਨੇਡਾ 'ਚ ਤੇ ਬਹੁਤ ਵੀਡੀਓ ਸ਼ੂਟ ਹੁੰਦੇ ਨਾ, ਯੂਰਪ ਦੀ ਜਿਹੜੀ ਇੱਕ ਲੁੱਕ ਆ ਉਹ ਡਿਫਰੈਂਟ ਆ ਹਰ ਨੌਰਥ ਅਮਰੀਕਾ ਤੋਂ ਨਾ ਜਾਂ ਕੈਨੇਡਾ ਤੋਂ। ਅੱਛਾ ਮੈਂ ਬਿਲਕੁਲ ਇੱਦਾਂ ਕਿਹਾ ਜਿੱਦਾਂ ਮੈਂ ਸਾਰੀ ਜਗ੍ਹਾ ਘੁੰਮਿਆ ਹੁੰਦਾ। ਕੋਈ ਨਹੀਂ ਤੁਹਾਡਾ ਵੀ ਕਰ ਦੇਣਾ ਪੂਰਾ ਆਪਾਂ ਅਗਲੇ ਸਾਲ। ਅਤੇ ਫਿਰ ਮੈਂ ਮੇਰਾ ਦੋਸਤ ਤੱਕ ਮੇਰਾ ਛੋਟਾ ਵੀਰ ਬੱਲੀਗਲ ਸੀ ਮੇਰਾ, ਉਹਨਾਂ ਨਾਲ ਬਹੁਤ ਪਿਆਰ ਆ, ਮੈਂ ਉਹਨਾਂ ਨੂੰ ਗਾਣਾ ਸੁਣਾਇਆ ਹਨ ਅਤੇ ਉਹ ਕਹਿੰਦੇ ਭਾਅ ਜੀ ਯਾਰ ਇੱਥੇ ਆਪਾਂ ਸ਼ੂਟ ਕਰਦੇ ਹਾਂ, ਮੈਂ ਸਾਰਾ ਅਰੇਂਜਮੈਂਟ ਕਰ ਲੈਂਦਾ। ਅਤੇ ਆਪਣਾ ਜੇ ਸੀ ਬਾਈ ਜੇ ਸੀ ਧਨੋਆ ਸਾਹਿਬ ਉਹ ਮੇਰੇ ਫੇਵਰੇਟ ਡਾਇਰੈਕਟਰ ਨੇ, ਅਤੇ ਉਹਨਾਂ ਨੂੰ ਮੈਂ ਫੋਨ ਕੀਤਾ, ਮੈਂ ਕਿਹਾ ਇੱਦਾਂ ਇੱਦਾਂ ਹੋਲੈਂਡ ਦੇ ਵਿੱਚ ਸ਼ੂਟ ਕਰਨਾ, ਅਤੇ ਕਹਿੰਦੇ ਕੋਈ ਚੱਕਰ ਨਹੀਂ ਭਾਅ ਜੀ ਮੈਂ ਉੱਧਰੋਂ ਵੈਨਕੂਵਰ ਤੋਂ ਆ ਜਾਗਾ, ਤੁਸੀਂ ਇੰਡੀਆ ਤੋਂ ਆ ਜਾਓ ਅਤੇ ਆਪਾਂ ਕਰ ਦਿੰਦੇ ਸ਼ੂਟ। ਮੈਂ ਇੱਥੋਂ ਚੱਲ ਗਿਆ, ਭਾਅ ਜੀ ਉੱਥੋਂ ਆ ਗਏ ਅਤੇ 2 ਦਿਨਾਂ 'ਚ ਆਪਾਂ ਸ਼ੂਟ ਕਰਤਾ। ਅਤੇ ਭਾਅ ਜੀ ਜਦੋਂ ਸ਼ੂਟ ਚੱਲ ਰਿਹਾ ਸੀਗਾ ਕੋਈ ਵੀ ਐਸਾ ਕੋਈ ਇੰਸੀਡੈਂਟ ਹੋਵੇ ਜੋ ਯਾਦ ਰਹੇਗਾ, ਮਤਲਬ ਅੱਛੇ ਵਾਲਾ ਜੋ ਅਸੀਂ ਦੱਸ ਸਕਦੇ ਹਾਂ? ਐਕਚੁਅਲੀ ਪਰਮਿਸ਼ਨ ਨਹੀਂ ਲਈ, ਚੋਰੀ ਚੋਰੀ ਕੀਤਾ ਸਾਰਾ। ਬਾਹਰਲੇ ਮੁਲਕਾਂ 'ਚ ਪਰਮਿਸ਼ਨ ਲੈਣੀ ਪੈਂਦੀ ਨਾ, ਇੰਡੀਆ ਵਾਂਗੂ ਨੇ ਜਿੱਥੇ ਮਰਜ਼ੀ ਮੂੰਹ ਚੱਕ ਕੇ ਸ਼ੂਟਿੰਗ ਕਰ ਦਿਓ। ਉਹ ਫਿਰ ਪਰਮਿਸ਼ਨ ਲੈਣ ਦਾ ਟਾਈਮ ਨਹੀਂ ਸੀ ਅਤੇ ਉਹ ਫਿਰ ਚੋਰੀ ਚੋਰੀ ਕੀਤਾ ਸਾਰਾ। ਅੱਛਾ ਸੋਚੋ ਸੋਚੋ ਇੱਦਾਂ ਨਾ ਭਾਅ ਜੀ ਗਾਣਾ ਗਾ ਰਹੇ, ਮੇਰੇ ਦਿਲ ਉੱਧਰ ਪੁਲਿਸ ਉੱਦਾਂ ਹੀ ਕਿਸੇ ਕੰਮ ਆ ਗਈ ਭਾਅ ਜੀ ਚੁੱਪ ਹੋਇਆ ਭਾਅ ਜੀ। ਰੱਬ ਦੀ ਕਿਰਪਾ ਰਹੀ, ਇੱਕ ਵਾਰੀ ਗੱਡੀ ਆ ਗਈ ਸੀਗੀ ਪਰ ਉਹ ਨੋਰਮਲ ਜਾ ਰਹੀ ਸੀ, ਮੇਰਾ ਛੋਟਾ ਬਾਈ ਇੱਕ ਹੋਰ ਸੀਗਾ ਮੁੰਡਾ ਉੱਥੇ, ਕਹਿੰਦਾ ਮਾਮੇ ਆ ਗਏ ਮਾਮੇ ਆ ਗਏ, ਪਰ ਉਹ ਜਿੱਦਾਂ ਚੱਲ ਗਏ ਆਪਣੇ ਵਾਸਤੇ ਨਹੀਂ ਆਏ, ਰੱਬ ਦੀ ਕਿਰਪਾ ਰਹੀ ਕੋਈ ਆਈ ਨਹੀਂ ਪ੍ਰੋਬਲਮ। ਚਾਹੇ ਜਿੰਨਾ ਮਰਜ਼ੀ ਟੈਲੈਂਟ ਹੈ ਪ੍ਰੋਬਲਮਸ ਬਹੁਤ ਆਉਂਦੀ ਹੈ, ਸੋ ਕਿਹੜੀ ਉਹ ਪ੍ਰੋਬਲਮ ਹੈ ਜਿਹੜੀ ਤੁਸੀਂ ਕਹਿੰਦੇ ਉਹ ਯਾਰ ਮੈਨੂੰ ਆ ਕੰਨ ਹੱਥਾਂ ਨੂੰ ਕੰਨਾਂ ਨੂੰ ਹੱਥ ਲਵਾ ਦੇ? ਪ੍ਰੋਬਲਮ ਤਾਂ ਹੈਗੀ ਯਾਰ, ਇੱਕ ਮਿੰਟ ਮੈਂ ਦੱਸਣਾ ਵੀ ਚਾਹੁੰਦਾ ਸੀਗਾ, ਨਵੇਂ ਬੰਦੇ ਨਾ ਜਿਹੜੇ ਨਵੇਂ ਮੁੰਡੇ ਆ ਉਹਨਾਂ ਵਾਸਤੇ ਬਹੁਤ ਜ਼ਿਆਦਾ ਸਟਰਗਲ ਆ ਜੋ ਵੀ ਆ, ਕਿਉਂਕਿ ਐਜ਼ ਏ ਮੈਂ ਜਿੱਦਾਂ ਪ੍ਰਮੋਟਰ ਸੀਗਾ ਮੇਰੇ ਆਲਮੋਸਟ ਸਾਰੇ ਚੈਨਲਸ ਦੇ ਨਾਲ ਅੱਛੇ ਲਿੰਕਸ ਰਿਲੇਸ਼ਨਸ, ਪਰ ਜਿੱਦਾਂ ਮੈਨੂੰ ਆਪਣਾ ਗਾਣਾ ਚਲਾਉਣ ਵਾਸਤੇ ਮੈਨੂੰ ਵੀ ਸਟਰਗਲ ਕਰਨੀ ਪਈ, ਕਿ ਜਿੱਦਾਂ ਪੰਜਾਬੀ 'ਚ ਕਹਿੰਦੇ ਨਾ ਤਰਲੇ ਮਿਹਨਤ ਕਰ ਲਓ, ਅਤੇ ਮੈਂ ਸੋਚ ਰਿਹਾ ਸੀ ਆਮ ਸਿੰਗਰ ਦਾ ਕੀ ਹਾਲ ਹੁੰਦਾ ਹੈਗਾ, ਮਤਲਬ ਇੰਨੇ ਪੈਸੇ ਲਾ ਕੇ ਐਫਰਟ, ਗਾਣਾ ਇੱਦਾਂ ਤਾਂ ਬਣਦਾ ਨਹੀਂ ਯਾਰ, ਐਫਰਟਸ ਫਿਰ ਪੈਸਾ ਫਿਰ ਟਾਈਮ ਕਿੰਨਾ ਡੈਡੀਕੇਟ ਕਰਨਾ ਪੈਂਦਾ, ਉਹ ਤੋਂ ਬਾਅਦ ਚੱਲੇ ਨਾ ਗਾਣਾ ਟੀ ਵੀ ਲੋਕਾਂ ਤੱਕ ਨਾ ਪਹੁੰਚੇ, ਦੁੱਖ ਬਹੁਤ ਲੱਗਦਾ, ਮੈਂ ਇਹ ਫੀਲ ਕੀਤਾ। ਭਾਅ ਜੀ ਤੁਸੀਂ ਪ੍ਰਮੋਟਰ ਵੀ ਰਹੇ, ਇਹ ਪ੍ਰਮੋਟਰ ਕਿਸ ਤਰ੍ਹਾਂ ਬਣ ਗਏ, ਕੀ ਹੋਇਆ, ਕਿੱਦਾਂ ਫਸਟ ਟਾਈਮ ਕਿੱਦਾਂ ਹੋਇਆ ਕਿ ਯਾਰ ਮੈਂ ਇੱਕ ਸ਼ੋਅ ਕਰਵਾਉਣਾ, ਜਾਂ ਕੀ ਸੀਗਾ ਸੀਨ? ਇਹ ਵੀ ਮੇਰੇ ਬਲੱਡ 'ਚ ਹੀ ਹੈ। ਅੱਛਾ ਜੀ। ਫਾਦਰ ਸਾਹਿਬ ਦਾਰਾ ਸਿੰਘ ਜੀ ਦੇ ਪ੍ਰਮੋਟਰ ਸੀਗੇ 70s ਦੇ ਵਿੱਚ। ਓਕੇ। ਹਾਂ ਪੰਜਾਬ 'ਚ ਉਹਨਾਂ ਨੇ ਜਿੰਨੀਆਂ ਕੁਸ਼ਤੀਆਂ ਕਰਾਈਆਂ ਉਹਨਾਂ ਦੀਆਂ ਡੈਡੀ ਜੀ ਨੇ ਕਰਾਈਆਂ। ਅੱਛਾ ਜੀ। ਅਤੇ ਮੈਂ 2008 ਦੇ ਵਿੱਚ, ਹਾਂਜੀ, ਮੇਰਾ ਦੋਸਤ ਸੀਗਾ ਇੱਕ ਤੇਜਿੰਦਰ ਭਾਅ ਜੀ, ਉਹ ਆਏ ਘਰ ਨਾ, ਕਹਿੰਦੇ ਯਾਰ ਪੰਜਾਬੀ ਵਿਰਸਾ ਆ ਰਿਹਾ ਨਾ ਟੂਰ ਵਾਰਸ ਭਾਅ ਜੀ ਰਹਿੰਦਾ, ਅਤੇ ਆਪਾਂ ਇੱਕ ਸ਼ੋਅ ਕਰਾਈਏ, ਅਤੇ ਜਿੱਦਾਂ ਅੰਦਰੋਂ ਹੀ ਸੀਗਾ ਮੈਂ ਕਿਹਾ ਹਾਂ ਚੱਕੋ ਫੱਟੇ ਭਾਅ ਜੀ ਗਾਣਾ। ਮੈਂ ਕਾਲ ਕੀਤੀ ਸੰਤਾਰ ਭਾਅ ਜੀ ਨੂੰ ਬਾਪੂ ਜੀ ਦਾ ਰੈਫਰੈਂਸ ਦੇ ਕੇ, ਅਤੇ ਕਹਿੰਦੇ ਕੋਈ ਚੱਕਰ ਨਹੀਂ ਇੰਨੀ ਇੰਨੀ ਪ੍ਰਾਈਸ ਆ ਡੇਟਾਂ ਅਵੇਲੇਬਲ ਆ, ਅਤੇ ਫਿਰ ਮੈਂ ਹਾਲ ਵਗੈਰਾ ਦੇਖਿਆ ਅਤੇ ਕੁਦਰਤੀ ਨਿਊਯਾਰਕ ਦਾ ਸਭ ਤੋਂ ਵਧੀਆ ਹਾਲ ਹੈ ਕੁਈਨਸ ਕਾਲਜ ਦੇ ਵਿੱਚ ਗੋਲਡਨ ਸੈਂਟਰ,
ਉਹ ਵੀ ਅਵੇਲੇਬਲ ਸੀ ਫਿਰ ਜੀ ਜੀ ਕੇ ਉਹੀ ਅਵੇਲੇਬਲ ਸੀਗਾ ਅਤੇ ਉਹ 2008 'ਚ ਮੈਂ ਸ਼ੁਰੂ ਕੀਤਾ ਸੀਗਾ ਪੰਜਾਬੀ ਵਿਰਸਾ ਮਨਮੋਹਨ ਭਾਅ ਜੀ ਦਾ ਸਭ ਤੋਂ ਪਹਿਲਾ ਸ਼ੋਅ ਸੀਗਾ ਮੇਰਾ ਉਸ ਤੋਂ ਬਾਅਦ ਫਿਰ 2009 'ਚ ਜੈਜ਼ੀ ਬਾਈ ਮਿਸ ਪੂਜਾ ਅਮਰਿੰਦਰ ਗਿੱਲ ਤੇ ਗੀਤਾ ਜੈਲਦਾ ਰਹੇ ਮੈਂ ਲੈ ਕੇ ਗਿਆ ਫਿਰ 10 ਦੇ ਵਿੱਚ ਦਲਜੀਤ ਬਾਈ ਗਿੱਪੀ ਬਾਈ ਰੋਸ਼ਨ ਪ੍ਰਿੰਸ ਹਰਜੀਤ ਹਰਮਨ ਆਲਮੋਸਟ ਸਾਰੇ ਸਿੰਗਰਸ ਨਾਲ ਮੈਂ ਕੀਤਾ ਸੀ ਕੰਮ ਕੈਨੇਡਾ ਅਮੈਰੀਕਾ 'ਚ ਮੈਂ ਉਹਨਾਂ ਨੂੰ ਲੈ ਕੇ ਗਿਆ ਅਤੇ ਭਾਅ ਜੀ ਜਿਹੜੇ ਜਦੋਂ ਤੁਸੀਂ ਇਹ ਗਾਣਾ ਕੱਢਿਆ ਆਪਣਾ ਅਤੇ ਬਾਕੀ ਸਿੰਗਰ ਨਹੀਂ ਕਹਿੰਦੇ ਕਿ ਹੁਣ ਤਾਂ ਸਾਡੇ 'ਤੇ ਸ਼ੋਅ ਤਾਂ ਬੰਦ ਹੀ ਹੈ ਐਕਚੁਲੀ ਉਹ ਥੋੜ੍ਹੇ ਸਰਪ੍ਰਾਈਜ਼ ਸੀਗੇ ਕਿ ਤੂੰ ਗਾ ਵੀ ਲੈਂਦਾ ਯਾਰ ਹਾਂ ਅਤੇ ਮੈਂ ਕਿਹਾ ਗਾਲੀ ਦਾ ਥੋੜ੍ਹਾ ਬਹੁਤ ਤੁਹਾਡੇ ਵਰਗਾ ਤਾਂ ਨਹੀਂ ਪਰ ਥੋੜ੍ਹਾ ਬਹੁਤ ਗਾਲੀ ਦਾ ਦੇ ਵਾਰ ਰੀਅਲੀ ਸਰਪ੍ਰਾਈਜ਼ ਓਕੇ ਆਉਣ ਵਾਲੇ ਟਾਈਮ 'ਚ ਭਾਅ ਜੀ ਹੁਣ ਕੀ ਕਰ ਰਹੇ ਹੋ ਆਉਣ ਵਾਲੇ ਟਾਈਮ 'ਚ ਬੀਟ ਸੌਂਗ ਕਰਾਂਗੇ ਸੈਡ ਬਹੁਤ ਹੋ ਗਏ ਮੈਂ ਸ਼ਾਇਦ ਜਨਵਰੀ ਜਾਂ ਫਰਵਰੀ 'ਚ ਅਗਲਾ ਟਰੈਕ ਕਰਾਂਗਾ ਓਕੇ ਹੁਣ ਇੱਕ ਗੇਮ ਹੈ ਮਜ਼ੇਦਾਰ ਗੇਮ ਉਹ ਗੇਮ ਇਹ ਹੈ ਕਿ ਜਿਹੜਾ ਤੁਹਾਡਾ ਗਾਣਾ ਹੈ ਨਾ ਉਸਕੋ ਆਪਣੇ ਹਿੰਦੀ ਮੇਂ ਗਾਣਾ ਹੈ ਸੋ ਜੋ ਪੰਜਾਬੀ ਬੰਦਾ ਹਿੰਦੀ ਬੋਲਦਾ ਉਹ ਆਪ ਹੀ ਲੱਗਦਾ ਝੂਠ ਬੋਲਦੇ ਸੋ ਇਹ ਮਜ਼ੇ ਲਈ ਭਾਅ ਜੀ ਵੈਸੇ ਹੀ ਹਿੰਦੀ ਮੇਰੇ ਦਿਲ ਕੀ ਹਾਲਤ ਬਹੁਤ ਬੁਰੀ ਹੈ ਮਤਲਬ ਮੇਰੇ ਦਿਲ ਕੀ ਹਾਲਤ ਬਹੁਤ ਬੁਰੀ ਬਹੁਤ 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 ਬੁਰੀ ਬਹੁਤ ਬਹੁਤ ਬਤਾ ਨਹੀਂ ਸਕਦਾ ਤੇਰੀ ਬਾਤੇ ਸਿਰ ਤਰਕੇ ਉਮਰਾਲੇ ਸੋਹਣਾ ਮੈਂ ਜਿਸ ਦਿਨ ਵੀ ਤੂੰ ਮਿਲਿਆ ਹੈ ਰੱਜ ਕੇ ਰੋਣਾ ਮੈਂ ਭਾਜੀ ਸਿੰਗਿੰਗ ਦੇ ਨਾਲ ਨਾਲ ਹੋਰ ਕੀ ਕੀ ਸ਼ੌਕ ਰੱਖਦੇ ਹੋ ਮੈਨੂੰ ਐਕਚੁਲੀ ਮਿਊਜ਼ਿਕ ਇੰਸਟਰੂਮੈਂਟਸ ਵਜਾਉਣ ਦਾ ਬਹੁਤ ਸ਼ੌਕ ਸੀ ਸ਼ੁਰੂ ਤੋਂ ਹੀ ਸਿੰਗਿੰਗ ਦਾ ਨਹੀਂ ਸੀਗਾ ਐਕਚੁਲੀ ਬਟ ਜਦੋਂ ਦਾ ਮੈਂ 16 ਸਾਲ ਦਾ ਸੀਗਾ ਮੈਂ ਆਲਮੋਸਟ ਸਾਰੇ ਸਾਜ਼ ਵਜਾ ਲੈਣਾ ਸੀਗਾ ਮੇਰੇ ਕੋਲ ਹਰ ਸਾਜ਼ ਸੀਗਾ ਵਾਇਲਨ ਗਿਟਾਰ ਤਬਲਾ ਢੋਲਕੀ ਹਰਮੋਨੀਅਮ ਐਵਰੀਥਿੰਗ ਅਤੇ ਸੋ ਤਬਲਾ ਤਾਂ ਇਸ ਸਮੇਂ ਮੇਰੇ ਕੋਲ ਹੈ ਨਹੀਂ ਪਰ ਗਿਟਾਰ ਜ਼ਰੂਰ ਹੈਗਾ ਸੋ ਭਾਅ ਜੀ ਥੋੜ੍ਹਾ ਜਿਹਾ ਹੋ ਜੇ ਸੋ ਭਾਅ ਜੀ ਦਿਲ ਦੀ ਹਾਲਤ ਗਾਣਾ ਜਿਹੜਾ ਇਸ ਸਮੇਂ ਕਾਫੀ ਹਿੱਟ ਹੈ ਯੂਟਿਊਬ 'ਤੇ ਵੀ ਬਹੁਤ ਜ਼ਿਆਦਾ ਉਹਦੇ ਹਿੱਟ ਆ ਰਹੇ ਨੇ ਔਰ ਕਈ ਲੋਕ ਉਹ ਡਾਊਨਲੋਡ ਕਰਕੇ ਆਪਣੇ ਪੇਜ 'ਤੇ ਪਾ ਰਹੇ ਨੇ ਕਦੋਂ ਤੁਹਾਨੂੰ ਲੱਗਾ ਜਾਂ ਉਹ ਕਦੋਂ ਫੀਲ ਹੋਇਆ ਕਿ ਯਾਰ ਗਾਣਾ ਹਿੱਟ ਹੋ ਗਿਆ ਜੋ ਮੈਂ ਮਿਹਨਤ ਕੀਤੀ ਸੀ ਉਹਦਾ ਫਲ ਮਿਲਿਆ ਮੈਨੂੰ ਮੈਂ ਐਕਚੁਲੀ ਸਰਦੂਲ ਸਿਕੰਦਰ ਭਾਅ ਜੀ ਦਾ ਬਹੁਤ ਹੀ ਵੱਡਾ ਫੈਨ ਆ ਜਾਂ ਕਹਿ ਲਓ ਜੋ ਵੀ ਅਤੇ ਉਹਨਾਂ ਦਾ ਮੈਸੇਜ ਆਇਆ ਸੀਗਾ ਕਿ ਤੂੰ ਕਿੱਦਾਂ ਗਾਇਆ ਇੰਨਾ ਵਧੀਆ ਗਾਣਾ ਨਾ ਮਤਲਬ ਮੇਰੇ ਅੱਖਾਂ 'ਚੋਂ ਜਿੱਦਾਂ ਆਸੂ ਆ ਗਏ ਮੇਰਾ ਹੁਣ ਗਾਣਾ ਸਫਲ ਹੋ ਗਿਆ ਹਾਂ ਮੈਂ ਉਹਨਾਂ ਦਾ ਮੇਰਾ ਖਿਆਲ ਉਹਨਾਂ ਵਰਗੀ ਟੋਨ ਪੰਜਾਬ 'ਚ ਅੱਜ ਤੱਕ ਨਹੀਂ ਕਿਸੇ ਸਿੰਗਰ ਦੀ ਅਤੇ ਜਦੋਂ ਉਹਨਾਂ ਦਾ ਆਸ਼ੀਰਵਾਦ ਮਿਲਿਆ ਫਿਰ ਮੈਨੂੰ ਅੰਦਰੋਂ ਬਹੁਤ ਜ਼ਿਆਦਾ ਖੁਸ਼ੀ ਹੋਈ ਕਿ ਮੈਂ ਗਾਣਾ ਗਾ ਕੇ ਵਧੀਆ ਕੀਤਾ ਅਤੇ ਤੁਹਾਡੇ ਜਿਹੜੇ ਬਚਪਨ ਦੇ ਦੋਸਤ ਸੀਗੇ ਉਹਨਾਂ ਨੇ ਜਦੋਂ ਸੁਣਿਆ ਫਿਰ ਕੋਈ ਇੱਦਾਂ ਦੀ ਮੂਵਮੈਂਟ ਉਹ ਹੀ ਤੂੰ ਨਹੀਂ ਗਾਇਆ ਤੇਰੀ ਆਵਾਜ਼ ਨਹੀਂ ਹੈਗੀ ਜਾ ਯਾਰ ਸੋ ਜੋ ਦੈਨਿਕ ਸਵੇਰਾ ਟੀ ਵੀ ਦੇਖ ਰਹੇ ਨੇ ਜਾਂਦੇ ਜਾਂਦੇ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਦੀਪਕ ਭਾਅ ਜੀ ਮੇਰੀ ਅਜੇ ਤੱਕ ਇੰਨੀ ਔਕਾਤ ਤਾਂ ਹੈ ਨਹੀਂ ਕਿ ਮੈਂ ਮੈਸੇਜ ਦੇਵਾਂ ਜਾਂ ਕਿਸੇ ਨੂੰ ਸਲਾਹ ਦੇਵਾਂ ਬਟ ਇਹ ਹੀ ਆ ਕਿ ਰੱਬ ਦਾ ਨਾਮ ਲਓ ਮਾਂ ਪਿਓ ਦੀ ਸੇਵਾ ਕਰੋ ਚੰਗੇ ਕੰਮ ਕਰੋ ਚੰਗਾ ਮਿਊਜ਼ਿਕ ਸੁਣੋ ਅਤੇ ਗੁਰਦੁਆਰੇ ਜ਼ਰੂਰ ਜਾਓ ਜੀ ਥੈਂਕ ਯੂ ਸੋ ਮਚ ਭਾਅ ਜੀ ਤੁਹਾਡੇ ਨਾਲ ਗੱਲ ਕਰਕੇ ਬਹੁਤ ਚੰਗਾ ਲੱਗਿਆ